माशाल्लाह सरदार सदीक एक नामवर शिकारी थी हाँ अपने जी पाकिस्तान में जी कि जेडे इंडिया जी कबूतर मंगवांदे सी अपन 7 साल दी उम्र तो शौक लगा सही जी वो तो 5 रुपए टूर्नामेंट दा मुड़ सी जदों मैं पहले दिन पाली छे दो दाने तुसी पा लिया जे बड़ी लाची थे सही जी आ पोटे जी नी एक मेन के दाल जी सही जी ते सुंड तीली ते पा के ना रगड़ के ओ बाल ठीक है जी दो पत्तियां गुलाब दे फूल दी सही ठीक है 5 दाने सौंप दे اعوذ باللہ من الشیطان الرجیم بسم اللہ الرحمن الرحیم السلام علیکم جی چڑھدے پنجاب تے لہندے پنجاب دے تمام دوستاں تے ویراں نوں تمام بھراواں نوں میرا سلام قبول ہوئے جی میں تہاڈا بھرا علی عمران تے تسی دیکھ رہے ہو تہاڈا اپنا چینل علی عمران پیجنز بلاگ پہلے تے میں انہاں تمام دوستاں دا شکریہ ادا کردا ہاں جڑا میرا چینل ویکھدے نے میری ویڈیو نوں لائک کردے نے दोस्तों ना शेयर करते हैं तो जिन्होंने मेरा चैनल सबसक्राइब किया तो जिहड़े दोस्त भरा इस चैनल पर नवे आए हैं या इस वीडियो में वेख रहे हैं पहला तो साढ़े चैनल को सबसक्राइब कर लो ताकि इवें दी जिन्नियां वीडियो ने वो तुहानू मिल सकन लेकिन वो मिलनियां तद ही ने कि तुसी बैल आइकन नूं दबाना है आप ते जाना है ते तुहानू नोटिफिकेशन च वो सारिया दी सारिया वीडियो शो हो जाएगी जी अज असी पहुंचे जी जिला बिहाड़ी दे चक मक्का टाउन 911 WB दे विच ए जिस छत ते असी बैठे हाँ ये वाली छत साड़ी बिहाड़ी दी तारीखी पॉइंट आल्टो कार जिहड़ी कि पूरे पाकिस्तान दे विच पहली दफा सिटी लैवल ते उड़ रहा ये साड़े जिहड़े दोस्त भरा ने ये बड़े ही मेहमान नवाज और बड़े प्यार करने वाले ने उन्हां दी छत ते अज असी एक ऐसे लैजेंड सुपरस्टार उस्ताद का इंटरव्यू कर जा रहे हैं तुहानू पता लग गया हैगा कि असी किस उस्ताद का नाम लै रहे हैं इन्होंने माशाला जिथे भी शो किया उत्थे लाजमी अपना हिस्सा लिया जिस पॉइंट च भी उस्ताद उन्होंने अपने कबूतर छड़े ने वह लाजमी जीते ने हार जित एक मुकद्दर की गल है लेकिन उस्ताद मोहतरम ने माशाला अपने अच्छे रिजल्ट दिते ने बल्कि यह नहीं इन्हों के अगो शिगिर्द भी अच्छे रिजल्ट दे रहे हैं जी मेरी मुराद उस्ताद मोहतरम जनाब उस्ताद हदायत साहब जिहड़े कि साढ़े बिहाड़ी के एक सुपरस्टार उस्ताद ने इस तरह बिहाड़ी शोक नहीं करते पूरे पाकिस्तान इन्होंने शोक किया मैं हुण तुहाडा टाइम जाया किते बगैर आने उस्ताद की तरफ इन्हों का गपशप करते हैं तो अज इन्हों का इंटरव्यू करते हैं उम्मीद करांगा कि तुसी खैर होफियत नाल होगे उस्ताद मोहतरम इंशाअल्लाह अल्लाह खैर उस्ताद मोहतरम पहले तो तुसी अपना पूरा नाम दसो मेरा नाम जी मैंने कहना उस्ताद हदायतुल्लाह जी उस्ताद हदायतुल्लाह जी बैकरी वाले तो नाम ते मशहूर लेकिन तुसी किन्हां नूं वेख्या कि तुहानूं शौक लग गया जी असी सरदार सदीक हो गया बड़े बड़े लोगों के बीच जो गाए हैं ना माशाल्लाह जी उदों सानूं शौक लग्गा सरदार सदीक एक नामवर शिकारी थी हाँ अपने पाकिस्तान जी कि जेडे इंडिया जी कबूतर मंगवांदे सन इंडिया जो भी कबूतर मंगवांदे सन तुसी उन्हां दा लाइव शौक वेख्या जी हाँ देखिया ते सानू फिर शौक लगा क्या बात है असी उन्हां दा मुकाबला भी कीता उन्हां नाल तुसी कबूतर उड़ाए भी हाँ जी अपनी जिंदगी च माशाल्लाह माशाल्लाह दो तो तीन दफा असी उन्हां नाल विन कीता बचपन च बचपन च तुसी उन्हां नाल विन भी कीता विन कीता माशाल्लाह जी अच्छा माड़ी चक है दारे का हाँ जी पहला मेरा उधर टूर्नामेंट उसे मुकाबला ठीक जी 4 बजे असी विन किया 6 बजे कबूतर लाया माशाल्लाह जी चिट्टियां अखां दा मौज प्यारा चिट्टियां अखां दा मौज प्यारा कबूतर मेरे हाथ उस्ताद दी ब्लीड सी घर दी हाँ जी ते घर मेरा नालो नाल उस्ताद दे सी आमो सामने आमने सामने तेरा घर सी जी बच्चे नाल ज्यादा प्यार करदा सी सही जी उन्ने आपां नूं पूरे पाकिस्तान दे रूह च पहुंचा दित्ता उस उस्ताद ने कराची भी मैं डाया हूँ मैं लाहौर भी डाया हूँ मैं फैसलाबाद भी पोटाबाज भी पाकिस्तान ये चारे चुनने का कबूतर डाया माशाल्लाह हर जगह देखो बेन की से अपनी अल्लाह अल्लाह ने तो बस मालिक इज्जत देना बिल्कुल
उस्ताद मोहतरम नूं जिन्हां नूं वेख के शौक लग्गिया ओह सन बड़े बड़े लोग सरदार सदीक डोगर साहब जिहड़ा कि एक ढांगी वाले छतरी वाले कबूतरां दे लेजेंड हो चुके ने जी। उन्हां नूं वेख के किन्नूं ना शौक लगे जी। उस्ताद मोहतरम जिहड़ा तुहाडा ये इलम है जिहड़ा तुसीं उस्तादी हासिल कीती है आखिर तुसीं भी तो उस्ताद पकड़े हैं ना जी। मेरा उस्ताद अल्लाह बख्श मैं तो हर जगह पर उसने दसिया कि मैं उस्ताद अल्लाह बख्श दच गया था। वो कितों दे सन हवेली लखे शहर दे रेलवे रोड से हवेली लखे शहर दे रेलवे रोड से रेलवे रोड से उन्हें घर से माशाल्लाह जी ਤੁਸੀਂ ਉਹਨਾਂ ਦੇ ਸ਼ਾਗਿਰਦ ਹੋਏ ਜੀ। ਉਹ ਤਾਂ ਕਿੰਨੀ ਉਮਰ ਸੀ ਤੁਹਾਡੇ ਜਦੋਂ ਤੁਸੀਂ ਸ਼ਾਗਿਰਦ ਹੋਏ ਜੀ? ਪੂਰਾ ਮੇਰੀ ਕੋਈ 15 ਸਾਲ ਉਮਰ ਸੀ। ਸਹੀ ਠੀਕ ਹੈ ਸਹੀ ਤੇ 10 ਸਾਲ ਉਸਤਾਦ ਦੇ ਨਾਲ ਮਰੇ ਆ ਸਾਜੀ ਸ਼ਾਗਿਰਦ ਜੀ। ਮਾਸ਼ਾਅੱਲਾ ਜੀ ਜਿੱਥੇ ਵੀ ਭੇਜਿਆ ਸੀ ਰਾਤ ਦਾ ਦੇਰ ਨਾ ਪਹੁੰਚੇ ਜਿੱਥੇ ਹੁਕਮ ਹੋ ਗਿਆ ਅੱਜ ਫਿਰ ਉਸਤਾਦ ਜੀ ਤੁਸੀਂ ਇੱਜ਼ਤ ਵੀ ਤੇ ਪਾ ਰਹੇ ਹੋ ਜੀ। ਹੁਣ ਦੇ ਜਿਹੜੇ ਸ਼ਾਗਿਰਦ ਨੇ ਉਹ ਮੰਨਦੇ ਹੀ ਨਹੀਂ ਕਿਸੇ ਦੀ ਗੱਲ। ਅੱਲਾਹ ਦਾ ਦੇਵੇ ਜੀ ਉਸਤਾਦ ਜੀ ਤੁਸੀਂ ਦੁਆ ਕਰਿਆ ਕਰੋ फिर मेरी बाजी ने डाई यारी दोस्ती च 23 दिन कबूतरी मेरी डाई मोड़ा जी मौसम जा रही 23 दिन क्या बात है जी। बहुत कमाल दी कबूतरी उड़ी जी। बुढ़े हो चुके रिकॉर्ड सी जिड्डा भी कोई नवाब आया ना उन्हें क्या लबश मत शौक करना क्या बात है जी। उन्हें कहा जी दसो मैं कबूतर लाके कदों आवां तुहाडे पिंड जबरदस्त शहर चढ़ा के ओदे घर छड़ देना जा एडे कु सियाने और एडे कु प्यारे कबूतर सी 10 साल जो दा मैं कबूतर भाई दा नहीं देखे 10 साल क्या बात है क्या बात है। फिर ओथे साडी लड़ाई झगड़ा हो गया सी ओथे छड़ आए इत्थे आ गया जिला बिहाड़ी जिला बिहाड़ी च तुसी आए। उस तो बाद मैं 10 साल बंगले गुजरे शौक कीता बंगले गुजरे जी बंगला गुगेरा जी जंदराके दे नाल जंदराके दे नाल जंदराका अपना पाकिस्तान दा पहले नंबर दा शहर है कि जित्थे नीचे दा बहुत ज्यादा शौक होया जी। बिल्कुल इदां ही है जैसे कि इस टाइम बिहाड़ी च ओ जिहड़े हैगे ने उत्थों दे मशहूर उस्ताद ने जी एजाज मराड़ हो एजाज मराड़ इहनां दे अब्बे उहनां नूं मैं शौक करदे ते क्या बात है नाल हां क्या बात है तां बेचारा ज्यादा एड्डा किसी छोटा जी हां जी ते तां हुण उस्ताद बणिया सही गल है सही गल है ते जिंदराके जे बहुत ज्यादा शौक सी लेकिन आप पांच दले छड़ने पंजे बिन करके आए अल्लाह ने तारो जो दी जी क्या बात है क्या बात। उस तो बाद मेरा उस्ताद बीमार हो गया मैं बिहाड़ी जिले च आ गया छड़ के ठीक है हाजी जी को ना जी 2009 च बाजियां लगियां सी इहदे शागिर्द छम्मे ने सानू चैलेंज कीता सी अच्छा जी कलोनी दे विच बैठ के सही जी मीदो नंबरदार ने 2-2 लाख दीआं 2 बाजियां लाईआं सही जी उत्थे बड़ी तैयारी हुई साडी 2-3 महीने लेकिन हाजी जकूब ने साडी मेहनत कर ली शाम नूं उन्हें कहा नहीं अपनियां नहीं होती अल्लाह नूं जन्नत रफर दोस जगह देवे जी। इस वास्ते कि उन्हें कबूतर बैठे उधर 8 देर रह गए थे बाद में सही जी उन्हें दे बैठे 3 बजे मेरे कबूतर 7 बजे बैठे क्या बात है। उस्ताद मोहतरम जदों तुसीं अपने उस्ताद मोहतरम दी शागिर्दी इख्तियार की है अजकल दे दौर दे विच कट कीता जांदा है पग्गां दित्तियां जांदियां ने मिठाई खाना पीना उस टाइम की तरीका कार सी उस टाइम इह तरीका का सी कि 3 ते 4 बंदे आंदे सन हां जी उस्ताद दे शागिर्द पग्ग बन के ओदे मिठाई मुंह च पा के बैठ जांदे सी चाह दा कप सारे पीने से अपने अपने घर दे अच्छा तरीका कार सी उस्ताद मोहतरम ओदे विच इत्राम सीगा हां जी इज्जत सी हां जी ਹੁਣ ਲਾਲਾ ਲਾਲਾ ਕਰਕੇ ਸਾਲ ਫੜਦੇ ਨੇ ਹਾਂਜੀ ਉਹਨੇ ਡਰਾਮੇ ਕਰਕੇ ਭੱਜੇ ਜਾਂਦੇ ਉਸਤਾਦ ਤੋਂ ਕਬੂਤਰ ਲੈ ਲੈ ਸਾਰਾ ਕੁਝ ਹੀ ਜੀ ਦਵਾਈ ਪਾਣੀ ਲੈ ਜਿੱਦਾਂ ਦਵਾਈ ਪਾਣੀ ਉਹਨੂੰ ਛੱਡਣਾ ਵਾ ਕਹਿੰਦਾ ਸਾਜ ਜੀ ਤਾਂ ਹੁਣ ਸੱਤ ਪੁੱਛ ਕੇ ਤੁਰਦੇ ਨੇ ਹੁਣ ਸਾਜ ਸੱਤ ਪੁੱਛ ਕੇ ਤੁਰਦੇ ਤੇ ਸਾਜ ਬੜੇ ਡੂੰਗੇ ਹੁੰਦੇ ਨੇ ਜਿਨ੍ਹਾਂ ਨੇ ਉਮਰ ਗਾਲੀ ਹੁੰਦੀ ਹਾਂਜੀ ਮੈਂ 60 ਸਾਲ ਗਾਲੇ ਨੇ ਹੁਣ ਮੈਂ ਤੁਰਿਆ ਜਾਂਦਾ ਜਾਂ 2 ਕੁ ਦਿਨ ਮੈਨਾਂ ਸ਼ੌਕ ਆਉਂਦਾ ਸਾਲ ਲੱਗ ਲਓ ਜੀ ਸਾਜ ਵਿਹਲਾ ਕਰਦਾ ਸੀ ਜੀ ਇਹਦੇ ਕੋਲੋਂ ਸਾਫ਼ ਕਰਦਾ ਕੰਮ ਜਦੋਂ ਮੈਦਾਨ ਜਾਂਦਾ ਖੱਲੇ ਪੈਂਦੇ ਸਾਜ ਉਹਨਾਂ ਕੋਲ ਫੇਰ ਮੁੜ ਪੈਂਦੇ ਨੇ ਉਵੇਂ ਤਾਂ ਸ਼ਾਗਿਰਦ ਨੂੰ ਫਿਰ ਨਹੀਂ ਰੱਖਣਾ ਹੀ ਨਹੀਂ ਚਾਹੀਦਾ ਰੱਖਣਾ ਨਹੀਂ ਚਾਹੀਦਾ। ਉਸਤਾਦ ਮੋਹਤਰਮ ਤੁਹਾਨੂੰ ਕਿਸ ਸੰਨ ਦੇ ਵਿੱਚ ਉਸਤਾਦੀ ਬਾਗ ਮਿਲੀ ਜੀ ਪਹਿਲੀ? ਹਾਂਜੀ ਉਦੋਂ ਮੇਰਾ ਬੇਟਾ ਕੋਈ 2 ਸਾਲ ਦੀ ਉਮਰ ਕੋਈ ਹੋਗਾ 27 ਸਾਲ 27 ਸਾਲ ਹੋ ਗਏ ਮਾਸਟਰ ਫਰੂਕ 160 ਚੱਕ ਦਾ ਸਹੀ ਜੀ ਇੱਕ ਆਲਾ ਮੁੰਡਾ ਸੀ ਨਾਈਫ ਹੋ ਤੋਂ ਸਹੀ ਜੀ ਅੱਲਾ ਪਾਕ ਨੂੰ ਜਨਤ ਦੇ ਇਹ ਮੈਂ 2 ਪਹਿਲੇ ਸ਼ਾਗਿਰਦ ਕੀਤੇ ਸੀ ਠੀਕ ਠੀਕ ਹੈ ਉਹ ਅੱਲਾ ਫੌਤ ਹੋ ਗਿਆ
कार उड्डी मैं कार विन की बानवे फिर कार उड्डी मैं विन की बानवे चक जी हाँ जी सही जी उत्ते पॉइंट मारे लेकिन मारे तो मैं दो सी इंसाफ करना ने एक ही मैंने दिता चलो जो नसीब तुहाडे है सी जी तुहानू मिल गया लेकिन फिर उस तो पिछे मैं कबूतर डाण लग गया खुद सही जी पहले उस्ताद तो मैं समान लियांदा रहा उन्हें मैंने कहा पुत्र अपनी दुश्मनी तुसी मेरी खातर आंदे जी सही गल है लिया कापी जो कोई शगल लिख के लै जा मैं तेरे हाँ जी मैं तेरे से राजी है क्या बात है उधर अस्पताल दाखिल सी सही जी जो भी सी नून सी तेल सी उन्हें मैंने लुकवा दिया उन्हें कहा हाँ तू जाके अब शौक कर सर ठीक है उस तो बाद में शिगिरदी शुरू की मनाने मिदू नंबरदार ने मैं ऐसा लाके पहले कबूतर डाए थे माशाल्लाह एक कबूतर मैं 3 साल अडाया क्या बात है 40 बाजियां ते दड़े उड़िया विन होया ते कोई बाजी नहीं उन्हें हरी किसी अल्लाह ने तो इज्जत बख्शी जी वह मोड़ के फिर शुरू हो गया हम तो फिर सारा पाकिस्तान जी खेल देने माशाल्लाह जी माशाल्लाह कोई उस्ताद ऐसा नहीं कह सकता पाकिस्तान का कि मैं उस्ताद दे आदमी नहीं खेल दिया सही जी उस्ताद मोहतरम तुहानू पुराने जिहड़े पट्टी वाले कबूतर बाज ने उस्ताद ने तुहानू किहड़े उस्ताद पसंद ने जी दपालपुर हवेली लख दी साइड ते मिंचलाबाद बाबन नगर ते शौक उस्ताद मरण तो बाद मैं इधर जान लगा अकाड़ा मैं बिन किया जिला बिहाड़ा पूरा मैं बिन किया जिला अकाड़ा अकाड़े लग दे साई वालों तोड़ जनराके तक आप बिन किया माशाल्लाह उतो जुड़ के इतने आ गए पूरा दिहाड़ी भी बिन किया तो पंजाब भी बिन किया अल्लाह ने तारो इज्जत दी आओ मालक ने दी ना झूठ बोली दा ना दो नंबरी करी ना करन दे शिगिरदां ने जलील कीता है शौक इस टाइम पूरे पाकिस्तान शेख साहब ने सदर ने अपनी छत उड रही है लख रुपये दो कार अपनी एंट्री बोरे 303 मैं कल कबूतर देख गया 303 ਚੱਕ ਦੇ ਵਿੱਚ ਵੀ ਤੁਹਾਡੀ ਐਂਟਰੀ ਹੈ ਔਰ ਇੱਥੇ ਵੀ ਐਂਟਰੀ ਹੈ ਉੱਥੇ ਗਫਾਰ ਦੇ ਨਾਂ ਤੇ ਹਾਂਜੀ ਦੋਵੇਂ ਐਂਟਰੀ ਸਹੀ ਜੀ ਇੱਥੇ ਮੇਰੇ ਨਾਂ ਤੇ ਮਾਸ਼ਾਅੱਲਾ ਤੁਹਾਡੇ ਮਤਲਬ ਤੁਸੀਂ ਪੁਰਾਣੇ ਉਸਤਾਦਾਂ ਚੋਂ ਨਹੀਂ ਦੱਸਿਆ ਕਿ ਤੁਹਾਨੂੰ ਕਿਹੜੇ ਉਸਤਾਦ ਪਸੰਦ ਨੇ ਮੈਨੂੰ ਉਸਤਾਦ ਪਸੰਦ ਸੀ ਮੀਆਂ ਮਨਸ਼ਾ ਸ਼ਰੀਫ ਆਦਮੀ ਸੀ ਕੀ ਬਾਤ ਠੀਕ ਹੈ ਗੱਲ ਵੀ ਠੀਕ ਸੀ ਠੀਕ ਹੈ ਜੀ ਰੌਲਾ ਤਾਂ ਪਾਉਂਦਾ ਸੀ ਪਰ ਇਨਸਾਫ ਨਾਲ ਗੇੜ ਕਰਦਾ ਸਹੀ ਜੀ ਤੇ ਯਾਕਤ ਮਰਾੜ ਸੀ ਠੀਕ ਜੀ ਉਹ ਸ਼ਿਕਾਰੀ ਸੀ ਅੱਛੇ ਸ਼ਿਕਾਰੀ ਸੀ ਮਰ ਗਿਆ ਅੱਲਾ ਪਾਕ ਨੂੰ ਜਲਦੀ ਤੇ ਟਾਲਣੀ ਵੀ ਮਰ ਗਿਆ ਹਾਂਜੀ ਬਸ਼ੀਰ ਵੀ ਮਰ ਗਿਆ ਪਰ ਅਸੀਂ ਵੀ ਜਾਣਾ ਜੀ ਇੱਕ ਸਰਦਾਰ ਸਦੀਕ ਵੀ ਮਰ ਗਿਆ ਤੇ ਚਾਰੇ ਬੰਦੇ ਅੱਛੇ ਖਿਡਾਰੀ ਸੀ ਪਾਕਿਸਤਾਨ ਪਾਕਿਸਤਾਨ ਦੇ ਅੱਛੇ ਲੈਵਲ ਦੇ ਅੱਛੇ ਲੈਵਲ ਦੇ ਮਾਸ਼ਾਅੱਲਾ ਤੇ ਉਸਤਾਦ ਮੁਹਤਰਮ ਹੁਣ ਦੇ ਉਸਤਾਦਾਂ ਨੇ ਤੁਹਾਨੂੰ ਕਿਹੜੇ ਉਸਤਾਦ ਪਸੰਦ ਨੇ ਜੀ ਦੇਖੋ ਜੀ ਹੁਣ ਸਾਰੀ ਸਾਡੀ ਟੀਮ ਹੀ ਆ ਜੀ ਸਹੀ ਗੱਲ ਹੈ ਕਿਸੇ ਨੂੰ ਵੀ ਆਪਾਂ ਮਾੜਾ ਨਹੀਂ ਕਹਿ ਸਕਦੇ ਕਿਉਂ ਬਹੁਤ ਅੱਛੇ ਆਪਣੀ ਆਪਣੀ ਜਗ੍ਹਾ ਤੇ ਸਭ ਅੱਛੇ ਸਭ ਅੱਛੇ ਮਾਸ਼ਾਅੱਲਾ ਉਸਤਾਦ ਜੀ ਬਹੁਤ ਸਾਰੇ ਸ਼ਾਗਿਰਦ ਕੀਤੇ ਨੇ ਤੁਸੀਂ ਤੁਸੀਂ ਉਸ ਸ਼ਾਗਿਰਦ ਦਾ ਨਾਮ ਦੱਸਣਾ ਚਾਹੋਗੇ ਜਿਨ੍ਹਾਂ ਤੁਹਾਡਾ ਨਾਮ ਰੋਸ਼ਨ ਕੀਤਾ ਜੀ ਹੁਣ ਪੁਆਇੰਟਾਂ ਵਿੱਚ ਤਾਂ ਵੱਡਿਆਂ ਵਿੱਚ ਕਿਸੇ ਨੇ ਵੀ ਨਹੀਂ ਕੀਤਾ ਸਹੀ ਜੀ ਕਮੇ ਝੂਠ ਵੱਢ ਕੇ ਵੱਡੀ ਜੋ ਜਿੰਨਾ ਮਰਜੀ ਸਹੀ ਗੱਲ ਹੈ ਲੇਕਿਨ ਕਾਬਲ ਇਤਮਾਦ ਵਾਲਾ ਸ਼ਾਗਿਰਦ ਮੇਰੇ ਇੱਕ ਹੀ ਆ ਅਬਾਸ ਚੀਚਾ ਬਦਰੀ ਅਬਾਸ ਚੀਚਾ ਬਦਰੀ ਦਾ ਜੀ ਅੱਛਾ ਸ਼ੌਕੀਨ ਹੈ ਜਿਹਦੇ ਅੱਬੇ ਨੂੰ ਵੀ ਸ਼ੌਕ ਹੈ ਜਾਨੀ ਕਿ ਇਹਨਾਂ ਨੂੰ ਖਾਨਦਾਨੀ ਸ਼ੌਕ ਖਾਨਦਾਨੀ ਸ਼ੌਕ ਹੈ ਜੀ ਔਰ ਇਹ ਚੀਜ਼ ਨੂੰ ਸਮਝਦੇ ਨੇ ਜਦ ਤੋਂ ਫਿਰ ਨਸਲ ਮੁੱਕੀ ਹੈ ਅਸੀਂ ਆਪਦੇ ਘਰ ਰੱਖੇ
ਸ਼ਗਿਰਦਾਂ ਨਾਲ ਹੀ ਸ਼ੌਕ ਕੀਤਾ ਫਿਰ ਆਪਣੇ ਘਰ ਨਹੀਂ ਰੱਖਿਆ ਨਹੀਂ 20 ਸਾਲ ਹੋ ਗਏ ਇਹਨਾਂ ਭਰਾਵਾਂ ਨਾਲ ਹੀ ਸ਼ੌਕ ਕਰੀਦਾ ਆ ਨਾਸਰ ਹੋ ਗਿਆ ਸ਼ਗਿਰਦ ਮੁੰਡਾ ਮਾਸ਼ਾਅੱਲਾ ਐ ਮੁੰਡੇ ਹੋ ਗਏ ਸਹੀ ਹੋਰ ਵੀ ਤਕਰੀਬਨ ਪੂਰੇ ਜ਼ਿਲ੍ਹੇ ਦੇ ਜਿਹੜੇ ਮੇਰੇ ਦੋਸਤ ਨੇ ਹਾਂਜੀ ਉਹਨਾਂ ਨੂੰ ਮੈਂ ਸ਼ੌਕ ਕੀਤਾ ਮੈਂ 75 ਚੋਂ ਸ਼ੁਰੂ ਹੋਇਆ ਸਰ 75 ਤੋਂ ਜੀ ਨਹੀਂ ਜੀ ਚੱਕ 75 ਚੱਕ ਵਿਹਾੜੀ ਤੋਂ ਜੀ ਠੀਕ ਜੀ ਇੱਥੇ ਮੈਂ 40 ਦੜੇ ਬਿੰਨ ਕੀਤੇ ਨੇ ਮਾਸ਼ਾਅੱਲਾ ਇੱਕੋ ਦੋ ਮੁਸਲਮਾਨ ਕੀ ਬਾਤ ਕੀ ਬਾਤ ਉਸ ਤੋਂ ਪੁੱਛੇ ਪੀਰ ਮਰਾ ਚਲੇਗਾ ਸਹੀ ਜੀ ਮੈਂ ਗਾਮੂ ਦੇ ਘਰੋਂ 15 ਦੜੇ ਛੱਡੇ ਨੇ ਮੈਂ 15 ਹੀ ਬਿੰਨ ਕੀਤੇ ਮਾਸ਼ਾਅੱਲਾ ਜੀ ਅੱਗੇ ਚਲ ਗਿਆ ਨੂਰ ਸਟਾਰਟ ਕਰ ਲਾਣ ਜੀ ਹਾਂਜੀ ਮਸ਼ਤਾਕ ਵਕੀਲ ਦੇ ਘਰੇ ਮੈਂ 3 ਸਾਲ ਲੜਾਏ ਨੇ ਸਹੀ ਜੀ ਮੈਂ ਪੰਜਾਬ ਬਿੰਨ ਕੀਤਾ ਉੱਥੇ ਮਾਸ਼ਾਅੱਲਾ ਜੀ ਉੱਥੇ ਵੀ ਦੜੇ ਬੰਦ ਹੋ ਗਏ ਜੀ ਵਾਹ ਜੀ ਪੀਰ ਮਰਾਦ ਵੀ ਬੰਦ ਹੋ ਗਿਆ ਜੀ 75 ਚ ਵੀ ਬੰਦ ਹੋ ਗਿਆ ਕੀ ਬਾਤ ਮੁੜ ਕੇ ਜਾ ਜਾ ਬੜੇ ਨੂਰ ਸ਼ਾ ਸਹੀ ਜੀ 12 ਸਾਲ ਮੈਂ ਇੱਕੋ ਖੁੱਡਾ ਜਿਤਾਇਆ ਬਹਿ ਕੇ ਆਪ ਕੀ ਬਾਤ ਉੱਥੇ ਲਖਵੇਰੇ ਵੀ ਆਉਂਦੇ ਸੀ ਬਾਬਰਪੁਰੀਆ ਮਲਕ ਵੀ ਆਉਂਦੇ ਸੀ ਆਪਾਂ 12 ਸਾਲ ਇੱਕ ਬਾਜੀ ਨਹੀਂ ਦਿੱਤੀ ਕਿਸੇ ਇੱਕੋ ਖੁੱਡਾ ਜਿਤਾਇਆ ਰਜ਼ੂ ਸ਼ਾਹ ਪੀਰ ਦਾ ਸ਼ਗਿਰਦ ਵੀ ਹੈ ਮੇਰਾ ਅੱਛਾ ਤੁਹਾਡੇ ਸ਼ਗਿਰਦ ਨੇ ਜੀ ਹਾਂਜੀ ਆਪਾਂ ਪਕੌੜਾ ਹੋ ਗਏ ਨਾਲੀ ਸ਼ੇਰ ਉਹਨਾਂ ਦੇ ਪੌਂਦਾ ਜੀ ਮੈਣ ਲੱਗ ਗਿਆ ਆਪਾਂ ਉਹਨਾਂ ਨੂੰ ਫਾਰਗ ਕਰਤਾ ਸਹੀ ਉਹਦਾ ਮੁਕਾਬਲਾ ਵੀ ਜਾ ਕੇ ਕੀਤਾ ਉਹਨੇ ਕਿਹਾ ਸਾਹ ਜੀ ਕਬੂਤਰ ਵੀ ਤੇਰੇ ਲੁੱਟੇ ਨੇ ਗੋਲੀਆਂ ਵੀ ਤੇਰੀਆਂ ਮੈਂ ਕਿਹਾ ਤੇਰੇ ਨਾਲ ਦੁਆ ਨਹੀਂ ਹੈਗੀ ਅੱਜ ਬਾਬੇ ਦੀ ਉੱਥੇ ਪਾਇਆ ਬਾਤਾ ਜੀ ਬਾਬਾ ਦੀ ਦੁਆ ਨਹੀਂ ਹੈਗੀ ਨਾ ਪੰਜ ਪਾਤ ਦੀ ਦੁਆ ਪੰਜ ਪਾਤ ਉੱਡੇ ਨੇ ਉੱਡੇ ਨੇ ਜੀ ਆਪਾਂ ਦੋ ਬਿੰਨ ਕੀਤੇ ਅਗੜ ਪਿਛੜੀ ਹਾਂਜੀ ਮੁੜ ਕੇ ਉਹਨਾਂ ਨੇ ਕਿਹਾ ਸਾਡੀ ਜਾਨ ਹੀ ਛੱਡ ਜੋ ਆਪਾਂ ਕਿਨਾਰੇ ਕਰ ਉਸਤਾਦੀ ਮੋਹਤਰਮ ਇੱਕ ਦੋ ਪੁਆਇੰਟ ਤੇ ਮੈਂ ਵੀ ਤੁਹਾਡੇ ਉਡਾਉਂਦੇ ਵੇਖੇ ਜੀ ਮਾਸ਼ਾਅੱਲਾ ਬੜੇ ਅੱਛੇ ਰਿਜ਼ਲਟ ਰਹੇ ਨੇ ਪੀਰ ਮਰਾਦ ਮੈਂ ਥੱਲੇ ਬਹਿ ਕੇ ਵੇਖੇ ਨੇ ਕਬੂਤਰ ਉੱਡਦੇ ਤਾਂ ਨੋਸ਼ਾ ਸ਼ੌਕ ਬੰਦ ਕਰਾ ਕੇ ਨਿਕਲਿਆ ਹੁਣ ਹਲੇ ਤੱਕ ਨਹੀਂ ਹੋਇਆ ਜੀ ਹੋਰ ਦੱਸੋ ਸਹੀ ਜੀ ਕਾਰ ਆਪਾਂ ਡਾਈਏ 2 ਪੁਆਇੰਟ ਆਪਾਂ ਮਾਰਿਆ ਪਾਕਿਸਤਾਨ ਚ ਕਿਸੇ ਤੋਂ ਨਹੀਂ ਵੱਜੇ ਮਾਸ਼ਾਅੱਲਾ 14 ਚੱਕ ਸਪਰਾ ਮਾਰ ਇੱਕੋ ਕਬੂਤਰੀ ਨੇ 2 ਪੁਆਇੰਟ ਮਾਰੇ ਕੀ ਬਾਤ ਹੈ ਜੀ 92 ਚ ਇੱਕ ਪੁਆਇੰਟ ਬਣਿਆ ਦੂਜਾ ਵੀ ਕਬੂਤਰਾਂ ਨੇ ਮਾਰਿਆ ਲੇਕਿਨ ਜਿਹੜੇ ਸਾਲ ਸਨ ਨਾ ਹਾਂਜੀ ਉਹਨਾਂ ਨੇ ਗਰਦਾਰੀ ਕਰ ਲਈ ਉਹ ਖੈਰ ਆ ਜੀ ਬਸ ਯਾਰ ਹੁਣ ਆਪਾਂ ਨਾਂ ਤਾਂ ਨਹੀਂ ਨਾ ਲਿਆ ਕਿਸੇ ਹਾਂਜੀ ਇਦਾਂ ਹੀ ਕਹਿੰਦੇ ਕਿਉਂ ਪਾ ਲੇਕਿਨ ਸੱਚ ਨੂੰ ਸੱਚ ਕਰਨਾ ਚਾਹੀਦਾ ਸੱਚ ਨੂੰ ਸੱਚ ਕਰਨਾ ਚਾਹੀਦਾ ਜੀ ਬੰਦੇ ਹੀ ਉਹ ਚੰਗਾ ਜਿਹੜਾ ਤੋਲ ਪੂਰਾ ਤੋਲ ਗਿਆ ਇਸ ਦੁਨੀਆ ਪਤਾ ਨਹੀਂ ਅੱਜ ਮਰ ਜਾਣਾ ਕਿ ਸਵੇਰੇ ਮਰ ਜਾਣਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਉਸਤਾਦ ਲੇਕਿਨ ਆ ਜਿਹੜੀ ਜ਼ਬਾਨ ਆ ਨਾ ਇਹ ਸੱਚ ਹੀ ਨਿਕਲੇ ਸਹੀ ਝੂਠ ਦਾ ਕੋਈ ਉਸਤਾਦ ਦੇ ਮਤਲਬ 2023 ਦੇ ਵਿੱਚ ਵਿਹੜੇ ਦੇ ਵਿੱਚ ਉਹ ਸ਼ੋਕ ਹੋਣ ਜਾ ਰਿਹਾ ਜੀ ਹਾਂਜੀ ਤੇ ਤੁਸੀਂ ਉਹਦੇ ਬਾਰੇ ਤੁਹਾਡਾ ਕੀ ਪਲਾਨ ਹੈ ਕਿਹੜੇ ਕਿਹੜੇ ਦੜੇ ਖੇਡ ਰਹੇ ਹੋ ਤੇ ਕਿਹੜੇ ਕਿਹੜੇ ਪੁਆਇੰਟ ਖੇਡ ਰਹੇ ਹੋ ਜੀ ਫਿਲਹਾਲ ਤਾਂ ਜੀ 5 ਦੜੇ ਮੈਂ ਖੇਡ ਰਿਹਾ ਠੀਕ ਹੈ ਜੀ ਮੈਂ ਤਿਆਰੀ ਆਪ ਖੁਦ ਕਰ ਮਾਸ਼ਾਅੱਲਾ ਜੀ ਇੱਕ 3 ਆ ਵਿਹਾੜੀ ਵਾਲੇ ਠੀਕ ਦੋ ਬੁਰੇ ਵਾਲੇ ਦੋ ਬੁਰੇ ਵਾਲੇ ਉਸ ਤੋਂ ਬਾਅਦ ਜੇ ਕੋਈ ਉੱਡਿਆ ਡਾਵਾਂਗੇ ਨੇ ਆਪਣੇ ਘਰ ਹੀ ਜਿੱਤਣਾ ਹੈ ਜੀ ਕੀ ਬਾਤ ਅੱਲਾਹ ਤੁਹਾਨੂੰ ਇੱਜ਼ਤ ਦੇਵੇ ਜੀ ਸਾਡੀ ਦੁਆਵਾਂ ਨੇ ਉਸਤਾਦ ਅੱਲਾਹ ਤੁਹਾਡੇ ਵਾਸਤੇ ਬੜੇ ਅੱਛੇ ਉਸਤਾਦ ਹੋ ਜੀ ਸਾਡੇ ਚੜ੍ਹਦੇ ਪੰਜਾਬ ਦੇ ਦੋਸਤ ਹੈ ਬਾਬ ਨੇ ਉਹਨਾਂ ਦੇ ਵੀ ਕੋਈ ਸਵਾਲਾਤ ਹੁੰਦੇ ਨੇ ਜੀ ਕਰੋ ਜਿੰਨੇ ਉਸਤਾਦ ਮੁਹਤਰਮ ਕੀ ਤਰੀਕਾ ਕਾਰ ਹੈ ਕਬੂਤਰ ਦੇ ਉਡਾਨ ਦਾ ਜੀ ਮਤਲਬ ਕਿ ਅਸੀਂ ਇੱਕ ਕਬੂਤਰ ਸਰ ਪਰ ਹੁੰਦਾ 48 ਦਿਨਾਂ 'ਚ ਜਾਂ 50 ਦਿਨਾਂ 'ਚ ਸਰ ਪਰ ਹੋ ਗਿਆ ਉਸ ਤੋਂ ਬਾਅਦ ਜਿਹੜੀ ਤਰੀਕਾ ਕਾਰ ਹੈ ਕਬੂਤਰ ਉਡਾਨ ਦਾ ਉਹ ਕੀ ਤਰੀਕਾ ਕਾਰ ਹੈ ਉਹਦੇ ਬਾਰੇ ਦੱਸੋ ਜੀ ਤੁਸੀਂ ਤਰੀਕਾ ਵਾ ਕਾਰ ਤੇ ਇਹ ਹੈ ਕਿ ਕਬੂਤਰ ਨੂੰ ਉਡਾਉਣਾ ਸ਼ੁਰੂ ਕਰੋ ਰੋਜ਼ ਛੱਡੋ ਉਹਨੂੰ 2-4 ਦਿਨ 5 ਦਿਨ 10 ਦਿਨ ਫਿਰ ਉਹਨੂੰ ਬਦਾਮ ਪਾਓ ਉਹਨੂੰ ਜਲਾਬ ਕਰੋ ਉਹਦੇ ਕੀੜੇ ਕੂੜੇ ਕੱਢੋ ਸਹੀ ਜੀ ਉਸ ਤੋਂ ਬਾਅਦ ਉਹਨੂੰ ਫਿਰ ਤਾਂ ਤੇ ਪਾਓ ਕਬੂਤਰ ਨੂੰ ਮਤਲਬ ਕਹਿਣ ਦਾ ਇਹ ਵੇਖ ਕੇ ਕਮ ਸੇ ਕਮ ਕਬੂਤਰ ਨੂੰ ਉਦੋਂ ਚਕਾਓ ਜਦੋਂ ਖੁਸ਼ਕ ਹੋ ਜਾਵੇ ਕੋ 20 ਦਿਨ ਉੱਡੇ ਕਬੂਤਰ ਲੱਕੜ ਵਰਗਾ ਹੋ ਜਾ ਜੀ ਖੁਸ਼ਕ ਹੋ 20 ਦਿਨ ਤਾਂ ਉੱਡਣਾ ਚਾਹੀਦਾ ਜੀ ਸੁੱਕਾ ਤੇ ਸੁੱਕੇ ਕਬੂਤਰ ਦੀ ਪਰਵਾਜ ਵੀ 4-5 ਹੋਣੀ ਚਾਹੀਦੀ ਫਿਰ ਉਹਨੂੰ ਗਡਾਈ ਜਾਵੇ ਸਤਾ ਜੀ ਨੇ ਮਰਜੀ ਕੀ ਬਾਤ ਹੁਣ ਇਹ ਦੱਸ ਕਿ 10 ਵਜੇ ਵਾਲੇ ਨੂੰ ਅਸੀਂ ਬਦਾਮ ਪਾ ਕੇ ਤੇ ਪਾਣੀ ਚਕਾ ਲਈਏ ਸਹੀ ਜੀ ਉਹ ਨਹੀਂ ਕਬੂਤਰ ਉੱਡਦੇ ਪਿੱਛੇ ਆਣਗੇ ਅੱਗੇ ਨਹੀਂ ਜਾਣਗੇ ਤਾਂ ਅੱਗੇ ਸਵਾਲ ਕੀਤਾ ਨਾ ਵੀ ਜ਼ਿਆਦਾ ਉੱਡਦੇ ਇੱਕਦਮ ਥੱਲੇ ਆ ਗਿਆ ਹਾਂਜੀ ਉਹ ਐਸੀ ਕਮਜ਼ੋਰੀ ਹੈ ਵੀ ਨਾ ਤੁਸੀਂ ਗਰਮ ਕਰਨਾ ਹਾਂਜੀ ਨਾ ਉਹਨਾਂ ਨੂੰ ਤੁਸੀਂ ਸੇਕਣਾ ਸਹੀ ਜੀ ਨਾ ਉਹਨਾਂ ਨੂੰ ਤੁਸੀਂ ਕੁਝ ਕਰਨਾ ਉਹਨੂੰ ਡਾਇਰੈਕਟ ਪਾਣੀ ਦੇਣਾ ਉਹਨੇ ਸੋਜੀ ਜਾਣਾ ਭੜੋਲ ਜੇ ਅੰਦਰੋਂ ਨਹੀਂ ਸੋਜਿਆ ਤਾਂ ਬਾਹਰੋਂ ਸੋਜ ਜਾਣਾ ਬਾਹਰੋਂ ਕੁੰਡੇ ਸੋਜ ਜਾਣਗੇ ਉਹ ਨਿਕਾਰ ਹੋ ਜਾਂਦਾ ਹਾਂਜੀ ਉਸਤਾਦ ਮੁਹਤਰਮ 48 ਜਾਂ 50 ਦਿਨਾਂ 'ਚ ਕਬੂਤਰ ਸਰ ਪਰ ਹੋ ਗਿਆ ਜੀ ਕੁਝ ਦੋਸਤ ਉਹਨਾਂ ਨੂੰ 5-10 ਦਿਨ ਹੋਰ ਧੁੱਪ ਲਵਾਉਂਦੇ ਆ ਜੀ ਫਿਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਛੱਡ ਦੇਣਾ ਅਸੀਂ ਵੀ ਹੁਣ ਇੱਕ ਕਰਕੇ ਛੱਡ ਰਹੇ ਕਬੂਤਰ ਮਤਲਬ ਕਿ ਧੁੱਪਾਂ ਲਵਾ ਲਈਆਂ ਨੇ ਇਹੀ ਤਰੀਕਾ ਕਾਰ ਠੀਕ ਹੈ ਜੀ ਕਿ 50 ਦਿਨ ਹੋ ਗਏ ਕਬੂਤਰ ਨੂੰ ਸਰ ਪਰ ਹੋਣ ਤੋਂ ਬਾਅਦ 5-7 ਦਿਨ ਉਹਨੂੰ ਧੁੱਪ ਲਵਾ ਫਿਰ ਇਕੱਠੇ ਨਾ ਛੱਡੋ ਕਿਉਂਕਿ ਜਦੋਂ ਵੀ ਇਕੱਠੇ ਛੱਡਾਂਗੇ ਕਬੂਤਰ ਉਹ ਆਪਸ 'ਚ ਜ਼ੋਰ ਮਾਰਨਗੇ ਖਹਿ ਬਹਿ ਕਰਦੇ ਨੇ ਕਬੂਤਰ ਇੱਕ ਇੱਕ ਵਾਰੀ ਕਬੂਤਰ ਬਹਿ ਜਾਣਾ ਉਸ ਤੋਂ ਬਾਅਦ ਭਾਵੇਂ ਇਕੱਠੇ ਛੱਡ ਦੇ ਜਿਹਨੇ ਮੁੱਕਣਾ ਉਹਨੇ ਆ ਕੇ ਬੈਠੀ ਜਾਣਾ ਉਹਨੇ ਬੈਠੀ ਜਾਣਾ ਜੀ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਤੁਸੀਂ ਇਹ ਕਹਿੰਦੇ ਕਿ 20 ਦਿਨ ਕਬੂਤਰ ਨੂੰ ਸੁੱਕਾ ਉਡਾਓ ਬਿਲਕੁਲ ਫਿਰ ਉਸ ਤੋਂ ਬਾਅਦ ਉਹਨੂੰ ਜਲਾਬ ਕਰੋ ਜੀ ਨਹੀਂ ਜੀ ਕਬੂਤਰ ਨੂੰ 8-7 ਦਿਨ ਉਡਾਓ ਹਾਂਜੀ ਉਸ ਤੋਂ ਬਾਅਦ ਉਹਨੂੰ ਬਦਾਮਾਂ ਤੇ ਪਾਓ ਠੀਕ ਹੈ ਜੇ 4-5 ਦਿਨ ਬਦਾਮ ਪਾਓ ਫਿਰ ਉਹਦੇ ਕੀੜੇ ਕੱਢੋ ਮਲਾਪਰ ਮਤਲਬ ਕਿ ਇੰਨੀ ਕਿ ਤਾਕਤ ਦੇ ਦਿਓ ਕਿ ਜਲਾਬ ਕਰਨ ਤੋਂ ਬਾਅਦ ਕਬੂਤਰ ਕਮਜ਼ੋਰ ਹੋ ਜਾਂਦਾ ਨਹੀਂ ਹੋਣਾ ਫਿਰ ਉਹਨੂੰ 5-6 ਬੰਦੀਆਂ ਕਰਾਓ
ਸਹੀ ਹੈ ਜੀ। ਉਹ ਪੂਰਾ ਜਿੰਨਾ ਕੋ ਖੁਰ ਜਾਂਦਾ ਨਾ ਜਲਾਬ ਨਾਲ, ਉਹਨਾਂ ਪੂਰਾ ਹੋ ਜਾਵੇ। ਉਸ ਤੋਂ ਬਾਅਦ ਉਹ ਡਾਈ ਜਾਬ ਨੂੰ ਸਿੱਧਾ ਪੁੱਠਾ ਉੱਡੀ ਜਾਏਗਾ, ਸਹੀ ਜੀ, ਉਹ ਜਵਾਬ ਨਹੀਂ ਦੇਵੇਗਾ। ਤੇ ਉਸਤਾਦ ਮੁਹਤਰਮ, ਕੁਝ ਦੋਸਤ ਬਾਜ਼ੀ ਹੈ, ਜਿਵੇਂ ਕਿ ਮਸਲਨ 12 ਦਿਨ ਬਾਅਦ ਬਾਜ਼ੀ ਹੈ, ਹਾਂਜੀ, ਕੁਝ ਦੋਸਤ ਹੈ ਬਾਬ 12 ਦਿਨ ਪਹਿਲੇ ਪਾਣੀ ਚਕਵਾਉਂਦੇ ਨੇ, ਕੁਝ ਦੋਸਤ ਹੈ ਬਾਬ ਔਨ ਦਾ ਸਪੋਰਟ ਬਾਜ਼ੀ ਵਾਲੇ ਦਿਨ ਵੀ ਪਾਣੀ ਦੇ ਕੇ ਛੱਡ ਦਿੰਦੇ, ਹਾਂਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਉਹ ਜੀ ਹੁਣ ਇਵੇਂ ਆ ਨਾ ਕਿ ਜਿਹਨੇ ਕਬੂਤਰ ਨੇ ਸੁੱਕਾ ਉੱਡਿਆ ਹੋਇਆ ਉਹਨੂੰ ਜਦੋਂ ਮਰਜ਼ੀ ਪਾਣੀ ਦੇ ਕੇ ਛੱਡ ਦੋ, ਉਹਦੀ ਨੁਕਸਾਨ ਨਹੀਂ ਹੈ। ਮਤਲਬ ਕਿ ਉਹਦੇ ਨੁਕਸਾਨ ਉਹਦਾ ਇੱਕੋ ਹੀ ਹੈ, ਹਾਂਜੀ, ਕਿ ਜਦੋਂ ਪਹਿਲੀ ਵਾਰੀ ਦੇਣਾ ਜੇ ਫੁੱਲ ਗਿਆ ਟਾਈਮ ਨਾ ਬਹਿ ਜਾਏਗਾ ਬਸ, ਸਹੀ ਜੀ। ਅਗਰ ਉਹਨੂੰ ਪਹਿਲਾਂ ਪਾਣੀ ਚਕਾਇਆ ਉਹ ਵਜਨ ਲੈ ਕੇ ਉੱਡੇਗਾ ਕਬੂਤਰ, ਉਹਦੀ ਪ੍ਰੈਕਟਿਸ ਰੋਜ਼ ਤੋਂ ਹੋ ਜਾਏਗੀ, ਸਹੀ ਜੀ। ਉਹਨੂੰ ਜਿੰਨਾ ਵਜਨ ਦਵੋਗੇ ਉਹ ਚੁੱਕਦਾ ਉਹ ਚੁੱਕਦਾ ਜਾਏਗਾ। ਅਗਰ ਅੰਦਰੇ ਉਹਦੇ ਪਾਣੀ ਇੰਨਾ ਹੁੰਦਾ ਕਿ ਕਬੂਤਰ ਚੇਤਰ ਵਿਸਾਖ ਦੇ ਵਿੱਚ, ਹਾਂਜੀ, 20 ਵਿਸਾਖ ਤੱਕ, ਹਾਂਜੀ, ਕਬੂਤਰ ਸੁੱਕਾ 5-6 ਕਰ ਸਕਦਾ। ਕੀ ਬਾਤ ਹੈ ਜੀ! ਮੇਰੀ ਡਾਕਟਰੀ ਦੇ ਮੁਤਾਬਕ, ਤੁਹਾਡੀ ਉਸਤਾਦੀ ਦੇ ਮੁਤਾਬਕ, 5:30 ਵਜੇ ਬੱਚੇ ਪਾਏ, ਹਾਂਜੀ, ਇਹਨਾਂ ਨੇ ਕੱਲ ਲਾਸਟ ਟਾਈਮ ਪਾਣੀ ਪੀਤਾ, ਮੋਹਤਰਮ ਕਬੂਤਰ ਨੂੰ ਮੈਂ ਸੁਣਿਆ ਕਿ ਜਦੋਂ ਤੁਹਾਡਾ ਕਬੂਤਰ ਉੱਡ ਕੇ ਆਉਂਦਾ ਤੁਸੀਂ ਆਂਦੇ ਕਬੂਤਰ ਨੂੰ ਗਰਮ ਹੀ ਕਰ ਦਿਓ। ਅੱਜ ਚੌਥੀ ਵਾਰੀ ਕੀਤੇ ਨੇ, ਤੀਸਰੀ ਵਾਰ ਆਂਦੇ ਕਬੂਤਰ ਨੂੰ ਗਰਮ ਕਰ ਦਿਓ। ਤੁਸੀਂ ਆਂਦੇ ਕਬੂਤਰ ਨੂੰ ਇਸ ਤਰੀਕੇ ਸੰਭਾਲ ਦਿਓ? ਹਾਂ, ਅਸੀਂ 4-5 ਵਾਰੀ ਗਰਮ ਕਰਦੇ ਹਾਂ ਉਹਨੂੰ, ਫਿਰ ਉਹਨੂੰ ਬਸ ਛੁੱਟੀ ਕਰ ਦੇਣੀ। ਸਿਰਫ ਆਂਦੇ ਨੂੰ ਗਰਮ ਕਰਦੇ ਹੋ ਜਾਂ ਰਾਤ ਨੂੰ ਵੀ ਗਰਮ ਕਰਦੇ? ਆਂਦੇ ਆਂਦੇ ਨੂੰ ਗਰਮ ਕਰਤਾ ਜੀ ਤੇ ਉਹਨੂੰ ਉਡਾਤਾ ਜੀ। 4-5 ਭੜਕਾਂ ਅਸੀਂ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਬੰਦੀ ਤੇ ਸਿੱਧਾ ਕਰ ਦੇਣਾ, ਚੱਲ ਵੀ ਉੱਡੋ। ਸਹੀ ਹੈ ਜੀ। ਚੜ੍ਹਦਾ ਪੰਜਾਬ ਜਿਹੜਾ ਇੰਡੀਆ ਦੇ ਨੇ ਜੀ ਆਪਣੇ, ਜੀ, ਉੱਥੇ ਮੁਸਲਮਾਨ ਭਰਾ ਵੀ ਨੇ, ਸਿੱਖ ਭਰਾ ਵੀ ਨੇ, ਉਹ ਕਹਿੰਦੇ ਨੇ ਕਿ ਸਾਡੇ ਵਾਲੀ ਸਾਈਡ ਤੇ ਆਲੂ ਬੁਖਾਰੇ ਦਾ ਪਾਣੀ ਲਾਉਂਦੇ ਨੇ ਫੁੱਲ ਠੰਡਾ ਕਰਕੇ ਉਡਾਉਂਦੇ ਨੇ, ਤਾਂ ਤੁਹਾਡੇ ਵਾਲੀ ਸਾਈਡ ਤੇ ਕਿਵੇਂ ਉਡਾਉਂਦੇ ਨੇ ਇਸ ਤਰ੍ਹਾਂ ਦਾ, ਯਾਰ ਸਾਨੂੰ ਪੁੱਛ ਕੇ ਦੱਸਿਆ ਕਰੋ। ਅਸੀਂ ਆਲੂ ਬੁਖਾਰੇ ਦਾ ਨਾ ਜਲਾਬ ਕਰੀਏ ਨਾ ਪਾਣੀ ਦੇ, ਸਹੀ ਜੀ, ਅਸੀਂ ਆਪਣਾ ਪਾਣੀ ਬਣਾ ਕੇ ਰੱਖਿਆ ਹੋਇਆ, ਉਹਦੀ ਚੁੰਡੀ ਭੇਣੀ ਉਹੀ ਲਾਣਾ, ਸਹੀ ਜੀ, ਉਹਨੇ ਠਾਰਨਾ ਕਬੂਤਰ। ਮਤਲਬ ਕਿ ਤੁਸੀਂ ਵੀ ਠੰਡਾ ਕਰਕੇ ਉਡਾਉਂਦੇ ਹੋ ਜੀ? ਮੈਂ ਡਾਂਦੇ ਠੰਡਾ ਕਬੂਤਰ, ਮੈਂ ਰਾਤ ਨੂੰ ਕਬੂਤਰ ਗਰਮ ਕਰਦਾ 7 ਵਜੇ, ਸਹੀ ਜੀ, 10 ਵਜੇ ਉਹਨੂੰ ਪੱਟ ਦੇਣਾ, ਠੀਕ, ਕੱਪੜੇ ਚੋਂ, ਠੀਕ ਹੈ ਜੀ, ਮੁੜ ਕੇ ਅੰਦਰ ਫਿਰਦਾ ਜੋੜ ਚ ਪਿਆ ਖੁੱਲਾ ਫਿਰਦਾ, ਸਹੀ ਹੈ ਜੀ, ਉਹਨੂੰ ਉਹਦੀ ਮੌਸਮ ਨਾਲ ਪਲਟਣਾ, ਬਾਕੀ ਪਲੀ ਤੋਂ ਪਲੀ ਕਿਸੇ ਨੇ ਜਿੱਤੀ ਕੋਈ ਨੀ, ਹਾਂਜੀ, ਬੇਸ਼ੱਕ, ਬਾਕੀ ਮਿਹਨਤ ਕਰੋ ਜੀ ਤੇ ਆਪਣਾ ਫਲ ਹੋਵੋ ਜੀ। ਦੇਖੋ ਜੀ ਹੁਣ ਸ਼ੌਂਕ ਕੀਤਾ ਆਪ ਡਿਊਟੀ ਦੇ ਰਿਹਾ ਨਾ, ਬਿਲਕੁਲ ਜੀ, ਮੈਂ ਤੁਹਾਨੂੰ ਵੇਖਿਆ ਛੱਤ ਤੇ ਬੈਠੇ ਹੋਏ ਨੇ ਉਸਤਾਦ, ਕਬੂਤਰ ਆਏ ਨੇ, ਅਸੀਂ ਉਸ ਟਾਈਮ ਬੈਠ ਕੇ ਵੇਟ ਕਰ ਰਹੇ ਸੀ, ਪਹਿਲੀ ਪੜ ਗਈ ਸੀ, ਹਾਂਜੀ, ਮੈਂ ਖੁਦ ਆ ਕੇ ਬਾਹ ਕੇ ਉਹ ਸੰਭਾਲਣੇ ਸੀ ਜੇ ਤੁਸੀਂ ਆਏ, ਹਾਂਜੀ, ਉਹਨਾਂ ਨੇ ਕਿਹਾ ਮੈਂ ਹੀ ਸੰਭਾਲ ਲਿਆ, ਤੁਸੀਂ ਨਹੀਂ ਸੰਭਾਲ ਲਿਆ, ਚਲੋ ਜੀ, ਅੱਲਾ ਜਦੋਂ ਵੀ ਸੰਭਾਲ ਲਿਆ ਮੇਰੇ ਤੋਂ ਪੁੱਛ, ਜੇ ਛੱਡਣਿਆ ਮੇਰੇ ਤੋਂ ਪੁੱਛ ਕੇ, ਹਾਂਜੀ, ਸੰਭਾਲ ਲਿਆ ਮੇਰੇ ਤੋਂ ਪੁੱਛ, ਇਹ ਅਗਰ ਇਵੇਂ ਕਰਨਗੇ ਤੇ ਇਹ ਫਿਰ ਕਾਮਯਾਬੀ ਹੋ ਜਾਣਗੇ ਜੀ, ਕਾਮਯਾਬ ਹੋ ਜਾਣਗੇ, ਕਾਮ ਹੋਏ ਫਿਰਦੇ ਸੀ ਨਾ ਪਿਛਲੇ ਸਾਲ ਦੇ, ਅੱਲਾ ਖੈਰ ਕਰੇ, ਕਿਉਂਕਿ ਪੁੱਛਦੇ ਦੱਸਦੇ ਨਹੀਂ ਹੈ ਮੁੰਡਾ, ਆਓ ਜੀ ਜ਼ਰਾ ਤੁਸੀਂ ਇੱਧਰ ਆਉਣਾ ਜੀ, ਪਿੱਛੇ ਇੱਧਰ ਜ਼ਰਾ, ਇਹਨਾਂ ਦਾ ਤਾਰਫ ਕਰਾਓ ਜੀ, ਇਹ ਤਾਂ ਉਸਤਾਦ ਦੇ ਕੋਲ, ਇੱਥੇ ਬਹੋ ਨਾ ਵੀਰੇ, ਇੱਥੇ ਬਹੋ ਉਸਤਾਦ ਹੋਰਾਂ ਕੋਲੋਂ, ਇੱਥੇ ਬਹਿ ਜਾਓ ਉਸਤਾਦ ਦੇ ਕੋਲੋਂ, ਬਹਿ ਜਾਓ ਨਾ ਉਸਤਾਦ ਕੋਲੋਂ, ਇੱਦਾਂ ਕਰਕੇ ਬਹਿ ਜਾਓ, ਇਹਨਾਂ ਦਾ ਤਾਰਫ ਕਰਾਓ। ਇਹ ਭਾਈ 15-20 ਸਾਲ ਤੋਂ ਆਪਣੇ ਸ਼ਾਗਿਰਦ ਨੇ, ਹਾਂਜੀ, ਇਹਨਾਂ ਦਾ ਭਰਾ ਸੀ ਉਹ ਵਿਚਾਰਾ ਫੌਤ ਹੋ ਗਿਆ, ਹਾਂਜੀ, ਸਰਫਰਾਜ ਉਰਫ ਦੇਗੜੂ, ਅੱਛਾ ਜੀ, ਕਬਜ਼ਾ ਗਰੁੱਪ ਮਸ਼ਹੂਰ, ਕਬਜ਼ਾ ਗਰੁੱਪ ਜੀ, ਕਬਜ਼ਾ ਦੀ ਛੱਤ ਤੋਂ ਬੜੀ ਮਸ਼ਹੂਰ ਛੱਤ ਹੈ ਜੀ, ਅਸੀਂ ਜਦੋਂ ਮੱਕਾ ਢੋਣ ਆਏ ਆ ਨਾ ਜੀ, ਅਸੀਂ ਜਿੰਦੇ ਕੋਲ ਪੁੱਛਿਆ ਨਾ ਜੀ ਪਾਜਰ ਉੱਥੇ ਚਲੇ ਜਾਓ, ਇੱਥੇ ਆਪਾਂ 3-4 ਸਾਲ ਵਿਨਰ ਕੀਤਾ, ਬਿਨ ਕੀਤਾ ਸੀ ਇੱਥੇ ਆਪਾਂ, ਅੱਛਾ ਮਾਸ਼ਾਅੱਲਾ, ਉਹ ਫਿਰ ਉਹਦਾ ਭਰਾ ਹੀ ਵਿਚਾਰਾ ਫੌਤ ਹੋ ਗਿਆ, ਹੁਣ ਇਹਨੂੰ ਸ਼ੌਕ ਇਹਨਾਂ ਨੂੰ ਦਵਾਉਣ ਲੱਗਿਆ, ਮਾਸ਼ਾਅੱਲਾ, ਅੱਲਾ ਖੈਰ ਕਰੇਗਾ ਉਹਨਾਂ ਦਾ ਸ਼ੌਕ ਕਰਾਉਣ ਨਹੀਂ, ਅਸੀਂ ਬੈਠੇ ਆ, ਅੱਲਾ ਖੈਰ ਕਰੇਗਾ ਜੀ, ਅੱਲਾ ਇਹਨਾਂ ਨੂੰ ਇੱਜ਼ਤ ਦੇਗਾ ਜੀ ਇਨਸ਼ਾਅੱਲਾ ਤਾਲਾ, ਅਗਰ ਇਹ ਦਿਲੋਂ ਤੁਹਾਡੇ ਨਾਲ ਨੇ ਬਿਲਕੁਲ ਤੇ ਮੁਲਾਜ਼ਮੀ ਤਾਂ ਬੰਦੇ ਅੱਛੇ ਨੇ, ਉਹ ਗੱਲ ਕੋਈ ਨਹੀਂ, ਇੰਨੀ ਕੁ ਵੀ ਗੇੜਾ ਗੇੜੀ ਹੈ ਨਹੀਂ ਇਹਨਾਂ ਦੇ, ਅੱਲਾ ਖੈਰ ਕਰੇ, ਤੇ ਸਾਨੂੰ ਵੀ ਉਹ ਚੰਗਾ ਲੱਗਦਾ ਉਸਤਾਦਾਂ ਨੇ ਜਿਹੜਾ ਉਸਤਾਦ ਦੇ ਮੂੰਹ ਤੇ ਤਾਂ ਕਦਰ ਕਰੇ ਨਾ, ਹਾਂਜੀ, ਕੰਡ ਵਿੱਚ ਮੰਗਦਾ ਨਹੀਂ ਜੀ, ਕੰਡ ਪਿੱਛੇ ਵੀ ਕਿਉਂ ਪਿਆ ਸਕਦੇ ਨੇ, ਜਿਹੜਾ ਚੰਗਾ ਕੰਡ ਪਿੱਛੇ ਵੀ ਜੋ ਗਲਤ ਨਹੀਂ ਕਰੇਗਾ, ਹਾਂਜੀ, ਜਿਹੜਾ ਅੱਛਾ ਬੰਦਾ ਕੰਡ ਪਿੱਛੇ ਵੀ ਕੰਡ ਕੱਜਦੇ ਹੁੰਦੇ ਨੇ ਅੱਛੇ ਦੋਸਤ, ਹਾਂ, ਉਸਤਾਦ ਦੇ ਸ਼ਾਗਿਰਦ ਸਾਰੇ ਵੀਡੀਓ ਵੇਖ ਰਹੇ ਹੋਣਗੇ, ਉਹ ਯਾਰ ਉਸਤਾਦ ਤੁਹਾਡੇ ਤੋਂ ਬੜਾ ਨਾਰਾਜ਼ ਹੈ, ਇਹਨਾਂ ਨੂੰ ਕਿਸੇ ਤਰੀਕੇ ਨਾਰਾਜ਼ ਹੀ ਕਰ ਲਓ, ਮਾਂ ਪਿਓ ਤੁਹਾਡਾ ਰਾਜ਼ੀ ਹੋ ਗਿਆ, ਸਮਝ ਲਓ ਤੁਸੀਂ ਕਾਮਯਾਬ ਹੋ ਗਏ। ਉਸਤਾਦ ਮੁਹਤਰਮ, ਸਾਡੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਤੁਸੀਂ ਨੁਸਖਾ ਦੱਸਣਾ ਜੀ, ਇੱਕ ਉਹ ਨੁਸਖਾ ਗਰਮ ਕਰਨ ਦਾ, ਕਬੂਤਰ ਕਬੂਤਰ ਭੱਜੇ ਨਾ ਜੀ, ਐਸਾ ਕੋਈ ਨੁਸਖਾ ਦੱਸੋ ਜੀ ਸਾਨੂੰ। ਭਾਈ ਆਪਣਾ ਅੱਜ ਤੇ ਭੱਜੇ ਨੀ ਕਬੂਤਰ,
ਬਾਹਰ ਕੋਈ ਸਿੱਧਾ ਛੱਡਦਾ ਭਾਜੀ ਕਿਆ ਕਹਿ ਨਹੀਂ ਸਕਦਾ ਕਿਉਂ ਪੁੱਤਰ ਇੰਨੇ ਚਿਰ ਚ ਤੁਹਾਡਾ ਇੱਥੇ ਭੱਜਿਆ ਕੋਈ ਬਾਜੀ ਚ ਨਹੀਂ ਕੋਈ ਨਾਸਰ ਭਾਈ ਤੇਰਾ ਭੱਜਿਆ ਉਸਤਾਦ ਮੋਹਤਰਮ ਅੱਡੇ ਲੱਗ ਕੇ ਜਿਹੜੇ ਕਬੂਤਰ ਉੱਡਦੇ ਨਾ ਆਪਣੇ ਇੱਥੇ ਉਹ ਨਹੀਂ ਭੱਜਦੇ ਲੇਕਿਨ ਜਿਹੜੇ ਸਾਡੇ ਚੜ੍ਹਦੇ ਪੰਜਾਬ ਦੇ ਨਾ ਜੀ ਉਹ ਜਾ ਕੇ ਪਿੰਡਾਂ ਟੂ ਪਿੰਡਾਂ ਜਾ ਕੇ ਜਿਵੇਂ ਸਿੱਧੇ ਛੱਡਦੇ ਸਿੱਧੇ ਛੱਡਦੇ ਉਹਨਾਂ ਦੇ ਬਾਰੇ ਕੋਈ ਗਰਮ ਕਰਨ ਦਾ ਤਰੀਕਾ ਦੱਸੋ ਜੀ ਉਸਤਾਦ ਮੋਹਤਰਮ ਤਕਰੀਬ ਉਹ ਵੀ ਉਹਨਾਂ ਦੀ ਵੀ ਇਹੀ ਹੈ ਸ਼ਾਮ ਨੂੰ ਗਰਮ ਕਰਕੇ ਸੁਬਹ ਕੋਈ ਨਹੀਂ ਪਾਣੀ ਲਾਉਂਦਾ ਬਣਿਆ ਠੰਡਾ ਕੋਈ ਗਰਮ ਛੱਡ ਦਿਆਂ ਕੋਈ ਠੰਡਾ ਛੱਡ ਸਹੀ ਜੀ ਗਰਮ ਕਬੂਤਰ ਭਾਜਦਾ ਠੰਡਾ ਨਹੀਂ ਭਾਜਦਾ ਸਹੀ ਜੀ ਬਿਲਕੁਲ ਸੱਚੀ ਗੱਲ ਕੀਤੀ ਜੀ ਤੁਸੀਂ ਹਾਂ ਤੇਰੇ ਜ਼ਿੰਦਗੀ ਕੀ ਨਾ ਕਿਹੜਾ ਚੋਰੀ ਕਰਦਾ ਭਾਈ ਕੋਈ ਇਸੇ ਲਈ ਜਾ ਕੇ ਸਿੱਧੇ ਛੱਡਦੇ ਨੇ ਤਾਂ ਕਿ ਕਬੂਤਰ ਨਿਕਲੇ ਹਾਂ ਜੀ ਨਿਕਲੇ ਤੇ ਉਸਤਾਦ ਮੋਹਤਰਮ ਥੋੜਾ ਜਿਹਾ ਸਾਨੂੰ ਨਾ ਨੁਸਖਾ ਦੱਸੋ ਜੀ ਗਰਮ ਕਰਨ ਦਾ ਹਾਂਜੀ ਲਾਜ਼ਮੀ ਦੱਸਣਾ ਸਾਡੇ ਕੋਲ ਤਾਂ ਲੌਂਗ ਲੈਚੀਆਂ ਵਾਲੇ ਅਸੀਂ ਬੰਦੇ ਅਸੀਂ ਕਿਹੜਾ ਕੁਛ ਜਾਣਿਆ ਭਾਈ ਕਾਹ ਤੇ ਤਾਂ ਛੋਟਾ ਜਿਹਾ ਕਿ ਨੁਸਖਾ ਵੱਡੀ ਲੈਚੀ ਹੈ ਛੋਟੀ ਲੈਚੀ ਹੈ ਦਾਲ ਜਿੰਨੀ ਸੌਂਫ ਮਨੱਕਾ ਹਾਂਜੀ ਤੇ ਸੁੰਡ ਸਹੀ ਹੈ ਜੀ ਕਿੰਨੀ ਕਿੰਨੀ ਪਾਣੀ ਹੈ ਜੀ ਦੇਖੋ ਜੀ ਹੁਣ ਕਬੂਤਰ ਆ ਕੇ ਚੁਟਕੀ ਪਾ ਲਓ ਦਾ ਪਾ ਲਓ ਦਾਣਿਆਂ ਦੇ ਹਿਸਾਬ ਨਾਲ ਤਾਂ ਪਾ ਲਓ ਦੋ ਦੋ ਦਾਣੇ ਦਾ ਜਿਵੇਂ ਕਿ ਕਬੂਤਰ ਦਾ ਮੌਜੂਦ ਹੈ ਨਾ ਜੀ ਉਹਦੇ ਹਿਸਾਬ ਨਾਲ ਸਾਰਾ ਸਮਾਨ ਵਿੱਚ ਪਾਓ ਜੀ ਹਾਂਜੀ ਉਸਤਾਦ ਮਤਲਬ ਮੈਂ ਕਬੂਤਰ ਤਿਆਰ ਕਰਨਾ ਜੀ ਮਿਸਾਲ ਦੇ ਤੌਰ ਤੇ ਉਹਦੇ ਵਾਸਤੇ ਮੈਂ ਕਿੰਨਾ ਪਾਣੀ ਲਵਾਂ ਤੇ ਉਹ ਸਮਾਨ ਕਿੰਨਾ ਕੁ ਲਵਾਂ ਉਸਤਾਦ ਮਤਲਬ ਅਸੀਂ ਤਾਰ ਦਾ ਨੁਸਖਾ ਲੈਣਾ ਹੈ ਯਾਰ ਤੂੰ ਸਾਡਾ ਭਰਾ ਵਾ ਨਾ ਤੇ ਸਾਰੇ ਨਾ ਤੇ ਕਦੇ ਛੇੜਦਾ ਕੋਣਾ ਵੀ ਮੋੜ ਨਹੀਂ ਲੁਕੋਇਆ ਮੈਂ ਇਹਨਾਂ ਦੇ ਸਾਹਮਣੇ ਡਾਲਣਾ ਸਾਰਿਆਂ ਦੇ ਮਾਸ਼ਾਅੱਲਾ ਜੀ ਸਹੀ ਮੋੜ ਦੇ ਮੁਤਲਕ ਵੀ ਕਰਾਂਗੇ ਸਵਾਲ ਭਾਵੇਂ ਤੁਸੀਂ ਨਾ ਦੱਸਿਆ ਚ ਮੋੜ ਯਾਰ ਇਹਦੇ ਸਵਾਲ ਜ਼ਰੂਰ ਕਰਾਂਗੇ ਯਾਰ ਸਾਡੇ ਤਾਂ ਮੋੜ ਹੀ ਸਿੱਧਾ ਸਿੱਧਾ ਹੀ ਹੈ ਬਸ ਸਾਡੇ ਤਾਂ ਸਿੱਧੇ ਅਸੀਂ ਸੌਦੇ ਆ ਲੋਕ ਪੁੱਛਦੇ ਆ ਬਾਕੀ ਆਂਡਾ ਵਾ ਤੇ ਚੰਦ ਸੋ ਚੱਲਦਾ ਤਾਂ ਜੀ ਆਪਾਂ ਨਾ ਗਰਮ ਕਰਨ ਦਾ ਤੁਸੀਂ ਸਾਨੂੰ ਤਰੀਕਾ ਦੱਸਣਾ ਭਾਜੀ ਤਰੀਕਾ ਸਹੀ ਦੱਸ ਦਾਂਗੇ ਹੁਕਮ ਕਰ ਉਸਤਾਦ ਮੋਹਤਰਮ ਸਾਡੇ ਜਿਹੜੇ ਵਿਊਵਰ ਨੇ ਨਾ ਜੀ ਇੰਡੀਆ ਤੋਂ ਮੇਰੇ ਜ਼ਿਆਦਾ ਉਹ ਵੇਖਦੇ ਜੀ ਉਹਨਾਂ ਦਾ ਸਵਾਲ ਸੀ ਕਿ ਜਦੋਂ ਤੁਸੀਂ ਉਸਤਾਦ ਅਧਿਆਤ ਦਾ ਇੰਟਰਵਿਊ ਕਰਨ ਜਾਣਾ ਨਾ ਜੀ ਉਹਨਾਂ ਤੋਂ ਸਾਨੂੰ ਇੱਕ ਨੁਸਖਾ ਗਰਮ ਕਰਨ ਦਾ ਨਾ ਜੀ ਕਬੂਤਰ ਦਾ ਉਹ ਲੈ ਕੇ ਦੇਣਾ ਤੇ ਮਿਹਰਬਾਨੀ ਜੀ ਉਸਤਾਦ ਮੋਹਤਰਮ ਤੁਸੀਂ ਉਹ ਸਾਰਾ ਜਿਹੜਾ ਤਰੀਕਾ ਨਾ ਦੱਸੋ ਸਾਨੂੰ ਮਿਹਰਬਾਨੀ ਇੱਕ ਕਬੂਤਰ ਅਸੀਂ ਗਰਮ ਕਰਨਾ ਉਹਦਾ ਕੀ ਤਰੀਕਾ ਕਰ ਕਬੂਤਰ ਗਰਮ ਕਰਨ ਨਾ ਉਹਨਾਂ ਨਾਲ ਤੁਸੀਂ ਮਨੱਕਾ ਇਸਤੇਮਾਲ ਨਾ ਕਰੋ ਠੀਕ ਹੈ ਜੀ ਠੀਕ ਹੈ ਦੋ ਦਾਣੇ ਤੁਸੀਂ ਪਾ ਲਿਆ ਜੇ ਵੱਡੀ ਇਲਾਚੀ ਦੇ ਸਹੀ ਜੀ ਆ ਪੋਟੇ ਜੀ ਨਹੀਂ ਇੱਕ ਮਿਣ ਕੇ ਦਾਲ ਜੀ ਸਹੀ ਜੀ ਤੇ ਸੁੰਡ ਤੀਲੀ ਤੇ ਪਾ ਕੇ ਨਾ ਰਗੜ ਕੇ ਉਹ ਬਾਹਰ ਠੀਕ ਹੈ ਜੀ ਦੋ ਪੱਤੀਆਂ ਗੁਲਾਬ ਦੇ ਫੁੱਲ ਦੀ ਸਹੀ ਜੀ ਪੰਜ ਦਾਣੇ ਸੌਂਫ ਦੇ ਮਾਸ਼ਾਅੱਲਾ ਜੀ ਤੇ ਪੰਜ ਦਾਣੇ ਪਾਣੇ ਸੌਗੀ ਛੋਟੀ ਤੇ ਬਰੀਕ ਦੀ ਸਹੀ ਜੀ ਉਹਨੂੰ ਰੱਜ ਪਕਾਣਾ ਕਿੰਨਾ ਕੁ ਪਾਣੀ ਪਾਈਏ ਜੀ ਉਹਦੀ ਪਾਣੀ 100 ਸੀਸੀ ਪਾਓ 100 ਸੀਸੀ ਪਾਓ ਜਦੋਂ 20 ਰਹਿ ਗਿਆ ਉਹਦਾ ਲਾ ਦੋ ਜੀ ਉਹ ਸੌਗੀ ਵਿੱਚ ਰਗੜ ਦੇਣੀ ਹੈ ਤੁਸੀਂ ਉਹ ਜਦੋਂ ਗਰਮ ਹੋਣ ਤੋਂ ਬਾਅਦ ਜੀ ਉਹਦੇ ਵਿੱਚ ਰਗੜ ਦੇ ਪਾਣੀ ਪੱਕ ਗਿਆ ਹਾਂਜੀ ਜਦੋਂ 20 ਸੀਸੀ ਰਹਿ ਗਿਆ ਉਹਦੇ 'ਚ ਰਗੜ ਦੀ ਸਹੀ ਜੀ ਕੱਪੜੇ ਨਾਲ ਪਾਉਣ ਕੇ ਨਾ ਠੰਡਾ ਕਰਕੇ ਹਾਂਜੀ ਉਹਨੂੰ ਕਬੂਤਰ ਨੂੰ ਦੇ ਕੇ ਢੱਕ ਦੋ ਕੱਪੜਾ ਦੇ ਠੀਕ ਹੈ ਢਾਈ ਤੋਂ 3 ਘੰਟੇ ਉਹਨੂੰ ਢੱਕਿਆ ਰਹਿੰਦਾ ਮੁੜ ਕੇ ਉਹਨੂੰ ਖੁੱਲਾ ਫਿਰ ਦੇ ਉਹ ਗਰਮ ਹੋ ਗਿਆ ਗਰਮ ਹੋ ਗਿਆ ਸੁਬਾ ਜਿਹੜਾ ਵੀ ਤੁਹਾਡਾ ਠੰਡਾ ਪਾਣੀ ਆ ਤੁਸੀਂ ਲਾਓ ਤੇ ਛੱਡੋ ਛੱਡ ਦੋ ਗੋਲੀ ਆ ਤਾਂ ਪਾਣੀ ਆ ਤਾਂ ਬਸ ਉਹਦਾ ਜੀ ਤਰੀਕੇ ਕਰ ਕਬੂਤਰ ਰਾਤ ਨੂੰ ਗਰਮ ਆ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਤੁਸੀਂ ਸਾਨੂੰ ਨਾ ਸਾਡੇ ਵਿਊਵਰਸ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਟਿਪ ਦੇ ਆਪਣਾ ਸਿਲਸਿਲਾ ਗਰਮ ਕਰਨਾ ਨਾ ਹਾਂਜੀ ਉਹਦੇ ਕਬੂਤਰ ਜ਼ਿੰਦਗੀ 'ਚ ਪਾਣੀ ਤੇ ਨਹੀਂ ਜਾਏਗਾ ਜਿਹੜਾ ਇਹ ਤਰੀਕਾ ਜੀ ਤੇ ਵਿਊਵਰ ਨਹੀਂ ਮੰਨੇਗਾ ਖੁਸ਼ ਰਿਹਾ ਜੇ ਸਾਡੇ ਤੋਂ ਉਹ ਅੰਦਰੋਂ ਖੁਰੇਗਾ ਉੱਡੇਗਾ ਸ਼ਾਮ ਤੱਕ ਉੱਡੇਗਾ ਜੇ ਖੁਰਦਾ ਜਾਏਗਾ ਉੱਡਦਾ ਜਾਏਗਾ ਕੀ ਬਾਤ ਹੈ ਉਹ ਸੌਗੀ ਦਾ ਕਮਾਲ ਹੈ ਸੌਗੀ ਦਾ ਕਮਾਲ ਹੈ ਮਾਸ਼ਾਅੱਲਾ ਜੀ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਉਸਤਾਦ ਮੋਹਤਰਮ ਉਸਤਾਦ ਮੋਹਤਰਮ ਕਬੂਤਰ ਤੁਹਾਡੇ ਇਸ ਮੌਸਮ ਦੇ ਵਿੱਚ ਤੁਸੀਂ ਮੈਂ ਵੇਖਿਆ ਤੁਸੀਂ 7-7-8 ਦਿਨ ਵੀ ਕਬੂਤਰ ਮੋੜੇ ਨੇ ਅਸੀਂ ਖੁਦ ਵੇਖਿਆ ਤੁਹਾਨੂੰ ਤੇ ਉਸਤਾਦ ਮੋਹਤਰਮ ਰਾਤ ਨੂੰ ਕਬੂਤਰ ਤੁਹਾਡਾ ਅਗਰ 10 ਬਦਾਮ ਹਜ਼ਮ ਕਰਦਾ ਜੀ ਦਿਨੇ ਤੁਸੀਂ ਉਹਨੂੰ ਕਿੰਨੇ ਦੇ ਕੇ ਤੋਰੋਗੇ ਜੀ ਉਹਨੂੰ 10 ਹੀ ਤੇ ਬਦਾਮਾਂ ਦੇ ਨਾਲ ਕੋਈ ਗਾਲਾ ਵੀ ਇਸਤੇਮਾਲ ਕਰਦੇ ਗਾਲਾ ਤਾਕਤ ਵਗੈਰਾ ਦਿੰਦੇ ਹੋ ਹਾਂਜੀ ਮੋੜ ਚ ਮੋੜ ਦੇ ਵਿੱਚ ਉਹਨੂੰ ਆਪਾਂ ਗਾਲਾ ਹੀ ਕਹਿ ਦਿੰਦੇ ਹਾਂ ਅੰਡੇ ਦਾ ਅੰਡੇ ਦਾ ਕੁਛ ਤੇ 12 ਸਿੰਘਾਂ ਸਿੰਗਰਫ ਠੀਕ ਜੀ ਜਾਫਰਾਨ ਦਾ ਕੱਖ ਸਹੀ ਜੀ ਠੀਕ ਹੈ ਸੋਨਾ ਦਾ ਬਰਕ ਖਮੀਰਾ ਮਰਬਰੀ ਖਮੀਰਾ ਦਵਾਲ ਮਿਕਸ ਸਹੀ ਜੀ ਇਹ ਸੀ ਗਾਲੇ ਚ ਲਾ ਕੇ ਦੇ ਬਾਕੀ ਤਰੀਕਾ ਉਸਤਾਦ ਹੋਣਾ ਕੋਈ ਨਹੀਂ ਦੱਸਣਾ ਤੁਹਾਨੂੰ ਚੀਜ਼ਾਂ ਸਾਰੀਆਂ ਦੱਸਦੀਆਂ ਨੇ ਅਗਰ ਤੁਹਾਡਾ ਕਿਸੇ ਉਸਤਾਦ ਨਾਲ ਰਾਬਤਾ ਤੇ ਇਨਸ਼ਾ ਅੱਲਾਹ ਤਾਲਾ ਤੁਹਾਨੂੰ ਦੱਸ ਦੇਣਗੇ ਹਾਂਜੀ ਇਨਸ਼ਾ ਅੱਲਾਹ ਕਿਉਂਕਿ ਇਹਨਾਂ ਦੇ ਬਹੁਤ ਵੱਡੇ ਵੱਡੇ ਪੁਆਇੰਟ ਨੇ ਔਰ ਬੜੇ ਬੜੇ ਦੜੇ ਨੇ ਚੀਜ਼ਾਂ ਸਾਰੇ ਉਸਤਾਦਾਂ ਕੋਲ ਨਹੀਂ ਨੇ ਇਹੀ ਨਹੀਂ ਜੀ ਸਾਰੇ ਲੇਕਿਨ ਤਰੀਕਾ ਹਰ ਉਸਤਾਦ ਦਾ ਆਪਣਾ ਆਪਣਾ ਹਾਂਜੀ ਐਵੇਂ ਇਹਨਾਂ ਉਸਤਾਦ ਮਤਲਬ ਹੁਣ ਅਸੀਂ ਤਾਂ ਨਾਲ ਘੰਟਾ ਕਬੂਤਰ ਰਾਤ ਰਹਿ ਕੇ ਆ ਗਿਆ ਹਾਂਜੀ ਸਾਨੂੰ ਇੱਕ ਘੰਟਾ ਟਾਈਮ ਮਿਲਦਾ ਸਹੀ ਗੱਲ ਅਸੀਂ ਉਹਦੇ ਨਾਲ ਇੰਗਲਿਸ਼ ਵੀ ਵਰਤੀ ਦੀ ਹੈ ਕੋਈ ਘੰਟੂ ਮੋੜ ਦੇ ਵਿੱਚ ਕਿ ਦੁਬਾਰਾ ਫੇਰ ਜਦੇ ਵਾਪਸ ਜਾਂਦਾ ਮਤਲਬ ਕਿ ਰਾਤ ਰਹਿ ਗਿਆ ਕਬੂਤਰ ਅਗਲੇ ਦਿਨ ਆ ਗਿਆ ਤੇ ਉਹ ਵੀ ਮੋੜ ਕੇ ਤੁਸੀਂ ਛੱਡ ਦਿੰਦੇ 8 ਕਬੂਤਰ ਆਪਾਂ ਮੋੜਿਆ ਪਾਕਿਸਤਾਨ ਚ ਕੀ ਬਾਤ ਹੈ 8 ਨੇ ਸ਼ਾਮ ਕੀਤੀ ਔਰ ਜਿੱਤੇ ਵੀ ਨੇ ਮਾਸ਼ਾਅੱਲਾ ਪੀਰ ਮਰਾਦ 14 ਅਗਸਤ ਦੇ ਬੱਚਾ ਰਾਤ ਰਹਿ ਕੇ ਆਇਆ ਹਾਂਜੀ ਐਸਾ
अच्छा जी वालिए दा वालिए दा जी सही जी वो मैं कैंटीन छड्या 5 बजे जितया वो 5:30-6 बजे बैठा बच्चे मेहरबान जी ते आफानी गुजर दा मोड़ के बच्चा छड्या कैंटीन हां जी 6 बियां दे बिन होके बैठा माशाल्लाह जी दाने वाल आसिफ ने कबूतर मोड़ के छड्या रात रह के जेड़ा सुबह आया सही जी वो कबूतर ने जीत के शाम कीती माशाल्लाह माने मोड़ रात रहया जितया कबूतर सुबह घंटे च छड्या वो भी जीत गए माशाल्लाह ਤਾਦੇ ਮਤਲਬ ਅੱਲਾ ਨੇ ਤੁਹਾਨੂੰ ਬਹੁਤ ਇੱਜ਼ਤ ਦਿੱਤੀ ਹੈ ਜੀ ਬੜੀ ਇੱਜ਼ਤ ਦਿੱਤੀ ਜੀ ਅੱਲਾ ਤੁਹਾਨੂੰ ਇਹ ਇੱਜ਼ਤ ਦਿੰਦਾ ਰਹੇ ਜੀ ਸਾਡੇ ਦੁਆਵਾਂ ਨੇ ਤਾਦੇ ਮਤਲਬ ਅਸੀਂ ਇੱਕ ਬਿਮਾਰੀ ਦੇ ਮਤਲਬ ਵੀ ਤੁਹਾਡੇ ਨਾਲ ਸਵਾਲ ਕਰਨਾ ਚਾਹਾਂਗੇ ਕਿ ਇੱਕ ਕਬੂਤਰ ਹੈ ਉਹ ਦਾਣਾ ਖਾਂਦਾ ਹੈ ਵੇਠਣ ਨੂੰ ਦਾਣੇ ਕੱਢੀ ਜਾਂਦਾ ਉਹ ਤਾਂ ਮੈਂ ਦੱਸਿਆ ਨਾ ਕਿ ਉਹਦਾ ਮਿਹਦਾ ਖਰਾਬ ਹੋ ਗਿਆ ਮਿਹਦਾ ਖਰਾਬ ਹੋ ਗਿਆ ਜੀ ਉਹ ਮਿਹਦਾ ਠੀਕ ਕਰਨ ਵਾਸਤੇ ਕੀ ਕਰੀਏ ਮਿਹਦੇ ਦਾ ਕੈਪਸੂਲ ਦੋ ਨੂਰਾਨੀ ਵਾਲਾ ਨੂਰਾਨੀ ਵਾਲਾ ਦਾ ਮਿਹਦੇ ਦਾ ਕੈਪਸੂਲ ਜੀ ਉਹਨੂੰ ਚੌਥਾ ਚੌਥਾ ਹਿੱਸਾ ਇਸਤੇਮਾਲ ਦੋ ਤਿੰਨ ਦਿਨ ਕਰੋਗੇ ਉਹ ਸੈੱਟ ਹੋ ਜਾਏਗਾ ਸੈੱਟ ਹੋ ਜਾਏਗਾ ਜੀ ਮਾਸ਼ਾਅੱਲਾ ਜੀ ਸਾਡੇ ਮਤਲਬ ਕਬੂਤਰੀਆਂ ਆਂਡਿਆਂ ਤੋਂ ਬੰਦ ਹੋ ਜਾਂਦੀਆਂ ਜੀ ਕੀ ਤਰੀਕਾ ਕਰ ਹੈ ਆਪਾਂ ਇਹਦੇ ਬਾਰੇ ਚ ਨਾ ਆਪਾਂ ਪੜਿਆ ਨਾ ਆਪਾਂ ਸਿੱਖਿਆ ਆਪਾਂ ਆਪਾਂ ਝੂਠ ਨਹੀਂ ਬੋਲਦੇ ਸਹੀ ਜੀ ਹੁਣ ਮੈਂ ਕੋਲੇ ਤੋਂ ਦੱਸੀ ਆ ਫਲਾਣੇ ਨੂੰ ਆਨੇ ਗਲਤ ਕਰ ਆਪਾਂ ਨੂੰ ਨਾ ਜ਼ਿੰਦਗੀ ਚ ਆਪਣੀਆਂ ਕਬੂਤਰੀਆਂ ਬੰਦ ਹੋਈਆਂ ਗੱਲ ਸੁਣਨਾ ਹਾਂਜੀ ਨਾ ਮੇਰੇ ਸਾਦੀਆਂ ਹੋਈਆਂ ਮਾਸ਼ਾਅੱਲਾ ਮੇਰੀਆਂ ਹੋਈਆਂ ਕਿਉਂਕਿ ਤਰੀਕਾ ਜਿਹੜਾ ਹੈ ਨਾ ਜੀ ਅੱਲਾ ਦੀ ਜਿਹੜੀ ਕੁਦਰਤ ਹੈ ਮੈਂ ਥੋੜਾ ਜਿਹਾ ਦੋਸਤਾਂ ਦੇ ਨਾਲ ਮੁਖਾਤਮ ਹੋਣਾ ਚਾਹਾਂਗਾ ਅੱਲਾ ਦੀ ਜਿਹੜੀ ਕੁਦਰਤ ਹੈ ਨਾ ਜੀ ਅੱਲਾ ਦੀ ਕੁਦਰਤ ਇਹ ਵੇਖ ਕੇ ਜਦੋਂ ਜੋੜਾ ਲੱਗ ਗਿਆ ਤੁਸੀਂ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦੇਣਾ ਜਦੋਂ ਤੁਸੀਂ ਕਬੂਤਰੀਆਂ ਨੇ ਆਂਡੇ ਲਾਏ ਨੇ ਜੀ ਕਬੂਤਰੀ ਬਹੁਤ ਚੰਗੀ ਕਬੂਤਰ ਬਹੁਤ ਚੰਗੇ ਆਂਡੇ ਚੱਕੇ ਅੱਗੇ ਤੋਰ ਤੇ ਇੱਕ ਪ੍ਰੋਸੀਜਰ ਹੈ ਕਬੂਤਰੀ ਨੇ ਆਂਡੇ ਲਾਣੇ ਨੇ ਉਹਨੇ 16 ਦਿਨ 17 ਦਿਨ 18 ਦਿਨ ਬਹਿਣਾ ਬੱਚੇ ਨਿਕਲਨੇ ਨੇ ਪਾਲਨੇ ਨੇ ਉਹ 40-45 ਦਿਨਾਂ ਚ ਬੱਚੇ ਬਾਹਰ ਆਣੇ ਇਹ ਦਿਨ ਗਿਣ ਲੋ ਕਿੰਨੇ ਦਿਨ ਬਣਦੇ ਨੇ ਉਸ ਤੋਂ ਬਾਅਦ ਫਿਰ ਉਹਨੇ ਆਂਡੇ ਲਾਣੇ ਨੇ ਜੀ ਤੇ ਅਗਰ ਇਹ ਪ੍ਰੋਸੀਜਰ ਤੋਂ ਪਹਿਲਾਂ ਹੀ ਅਸੀਂ ਕਬੂਤਰੀਆਂ ਦੇ ਆਂਡੇ ਲਾਉਣੇ ਸਟਾਰਟ ਕਰ ਦਈਏ ਆਂਡੇ ਲਾਉਣੇ ਆਈਆਂ ਕਬੂਤਰੀਆਂ ਆਂਡੇ ਲਾਉਣੇ ਅਸੀਂ 2 ਦਿਨ ਚੱਕ ਲੈਂਦੇ ਆ ਫਿਰ ਆਂਡੇ ਲਾਉਣੇ ਅਸੀਂ 8 ਦਿਨ ਹੀ ਚੱਕ ਲੈਂਦੇ ਆ ਉਹ ਵਿੱਚੋਂ ਬੁੱਤ ਪਾਣੀ ਵੀ ਛੱਡ ਜਾਂਦੀਆਂ ਕੱਚੇ ਆਂਡੇ ਲਾਉਣ ਲੈਂਦੇ ਫਿਰ ਬੰਦ ਹੋ ਜਾਂਦੀਆਂ ਬੰਦ ਹੋ ਜਾਂਦੀਆਂ ਜੀ ਬੇਸ਼ੱਕ ਇਦਾਂ ਹੀ ਆ ਤੇ ਉਹਨਾਂ ਦਾ ਅਸੀਂ ਨਾ ਇਲਾਜ ਕਰਦੇ ਆ ਹਾਂਜੀ ਨਾ ਅਸੀਂ ਇਹ ਕੰਮ ਦੇ ਅਸੀਂ ਆਦੀ ਆ ਹਾਂਜੀ ਅਸੀਂ ਤਾਂ ਕਹਿੰਦੇ ਕਬੂਤਰ ਦਾ ਜੋੜਾ ਲਾਓ ਉਹਦੀ ਉਹਨੂੰ ਇਕੱਲੇ ਨੂੰ ਜੋੜਾ ਲਗਾਓ ਬਸ ਆਂਡੇ ਲਾਵੇ ਬੱਚੇ ਕੱਢੇ ਆਪ ਹੀ ਪਾਲੇ ਆਪ ਹੀ ਪਾਲੇ ਜਿਹੜੇ ਮਾਂ ਪਿਓ ਨੂੰ ਤਰਬੀਅਤ ਦੇਣੀ ਹੈ ਗਵਾਂਢੀ ਨੇ ਕਿੱਥੇ ਦੇਣੀ ਹੈ ਕਿੱਥੇ ਦੇਣੀ ਹੈ ਜੀ ਮਾਸ਼ਾਅੱਲਾ ਕਿ ਝੋਨੇ ਲਗਵੇ ਦਾ ਕੋਈ ਇਲਾਜ ਹੈ ਤੇ ਸਾਡੇ ਮੁਤਰਮ ਸਾਡਾ ਜੀ ਤੈਨ ਦੱਸਿਆ ਨਾ ਜਿਹੜੇ ਅੱਗੇ ਮੈਂ ਹਾਂਜੀ ਤੇ ਉਹ ਮੱਛੀ ਦਾ ਕੈਪਸੂਲ ਹਾਂਜੀ ਮੇਥੀ ਕਬਾਲ ਹਾਂਜੀ ਤੇ ਦੂਸਰੀ ਕਿਹੜੀ ਦੱਸੀ ਸੀ ਆ ਪੱਠਿਆਂ ਵਾਲੀ ਜਿਹੜੀਆਂ ਪੱਠੇ ਦੀ ਤਾਕਤ ਦੀਆਂ ਗੋਲੀਆਂ ਨਾ ਉਹਨਾਂ ਨੇ ਇਸਤੇਮਾਲ ਕਰਕੇ ਰੁਕ ਜਾਂਦੇ ਮਤਲਬ ਕਿ ਉਹਨਾਂ ਨੂੰ ਤੁਸੀਂ ਲੈ ਲਓ ਕਬੂਤਰੀ ਅੱਗ ਦੀ ਖੋਦ ਇੱਕ ਮੈਂ ਫੋਟੋ ਬਾਸ ਤੋਂ ਮੰਗਵਾਈ ਹੈ ਸਹੀ ਜੀ ਡਾਣੀ ਵੀ ਹੈ ਸਹੀ ਜੀ ਉਹਨਾਂ ਇੱਥੇ 2 ਮਹੀਨੇ ਪਹਿਲਾਂ ਪਾ ਗਿਆ ਲਕਬਾ ਸਹੀ ਜੀ ਉਹ ਇੰਜਾਂ ਹੀ ਕਰੀ ਘੁੰਮੀ ਅਸੀਂ ਉਹਨੂੰ ਮੱਛੀ ਦਾ ਕੈਪਸ਼ਨ ਦਿੱਤੇ ਨੇ ਕਪਾਂਚਾ ਤੇ 3 ਗੋਲੀਆਂ ਦਿੱਤੀ ਉਹਨੂੰ ਮੇਥੀ ਕਬਾਲ ਸਹੀ ਜੀ ਆ ਵੇਖ ਲਓ ਹੁਣ ਐਡੀ ਐਡੀ ਸਾਰ ਹੋਈ ਕਰੀਆ ਡਾਣੀ ਵੀ ਅਸੀਂ ਅੱਧਾ ਸਫਰ ਨਾ ਅੱਲਾ ਖੈਰ ਕਰੇ ਜੀ ਮਤਲਬ ਕਿ 5 ਕੇ ਮੱਛੀ ਦੇ ਕੈਪਸੂਲ ਦਿਓ 5 ਕੇ ਮੈਥ ਕੇ ਬਾਅਦ ਦੀਆਂ ਗੋਲੀਆਂ ਦਿਓ ਦੋ ਅੱਧੀ ਅੱਧੀ ਕਰਕੇ ਦੇ ਅੱਧੀ ਅੱਧੀ ਕਰਕੇ ਦੇ ਦਿਓ ਤੇ ਉਹ ਇਨਸ਼ਾਅੱਲਾ ਤਾਲਾ ਤੁਹਾਡੀ ਲੱਕ ਵਿੱਚ ਚੋਲੇ ਰੱਖੂ ਇਨਸ਼ਾਅੱਲਾ ਉੱਥੇ ਰੁਕ ਜਾਏਗਾ ਲੋ ਜੀ ਵੀਵਰਸ ਉਮੀਦ ਹੈ ਕਿ ਸਟਾਦੇ ਮੋਹਤਰਮ ਦਾ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ ਔਰ ਅਗਰ ਤੁਸੀਂ ਐਵੇਂ ਦੀਆਂ ਵੀਡੀਓ ਔਰ ਐਵੇਂ ਦੇ ਇੰਟਰਵਿਊ ਵੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤਾਂ ਨਾਲ ਸ਼ੇਅਰ ਕਰੋ ਲਾਈਕ ਕਰੋ ਔਰ ਕਮੈਂਟ ਲਾਜ਼ਮੀ ਕਰੋ ਜਦੋਂ ਤੁਸੀਂ ਕਮੈਂਟ ਕਰਦੇ ਹੋ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਜਿਹੜੇ ਨਵੇਂ ਵੀਵਰਸ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ ਅੱਛੇ ਅੱਛੇ ਸ਼ੌਕ ਕਰੋ ਨਾ ਕਿਸੇ ਦਾ ਕਬੂਤਰ ਫੜੋ ਚਿੜੀ ਮਾਰਾ ਨਾ ਕਰੋ ਚਿੜੀ ਮਾਰਾ ਨਾ ਕਰੋ ਚਿੜੀ ਮਾਰਾ ਕਰੋਗੇ ਆਪਦੇ ਵੀ ਮਾਰ ਜਾਂਦੇ ਸਹੀ ਹੈ ਜੀ ਬਾਕੀ ਆਪਣੇ ਉਸਤਾਦਾਂ ਦੀ ਕਦਰ ਕਰੋ ਹਾਂਜੀ ਆਪਣਾ ਫਨ ਸਿੱਖੋ ਸਹੀ ਜੀ ਤੇ ਅਸੀਂ ਤੇ ਕਹਾਂਗੇ ਬਾਕੀ ਸਭ ਅੱਛਾ ਜੀ ਬੜੀ ਮਿਹਰਬਾਨੀ ਉਸਤਾਦ ਮੋਹਤਰਮ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਜੀ ਠੀਕ ਹੈ ਵਿਊਅਰਸ ਤੁਸੀਂ ਹੁਣ ਆਪਣਾ ਖਿਆਲ ਕਰਿਆ ਜੀ ਆਪਣੀ ਸਿਹਤ ਦਾ ਵੀ ਖਿਆਲ ਕਰਿਆ ਜੀ ਵਸਲਾਮ।